सब तो वही चीज है यार, अपने सारे वास्ते, भावे कोई बुजुर्ग है, भावे कोई जवान है, भावे कोई भैन है, व्यास नहीं करेंगे साडा कोई प्रोग्राम ही सक्सेसफुल नहीं। तो हमेशा ही कुछ वेखो, कलगीधर का भी फरमान है, गुरु नानक साहब का भी फरमान है, ते नानक दे घर करू आया नाम वो कल में राम नाम नस्तारा। फिर मारे दसवें पातशाह फरमान करते हैं कि जिस वेले शक्तियां प्राप्त कीतियां, बख्शां प्राप्त कीतियां, क्यों कीतियां, अत तपस्या था, इतनी आराधना की कि द्वैत तो एक रूप हो, जी द्वैत जी अपने सारे अंदर ही है कि रब वखरा है कि मैं वखरा। पर जो असि एक दिशा दे चले जाने ना, उस वे रब वखरा है तो ना असि वखरा, क्यों साडे अंदर भी जोत हर वे जग रही, साडे अंदर उनका प्रकाश हर वे हो रहा है, साडे अंदर उनका नूर हर वे चल रहा है। हूँ ये सारिया मुश्किल क्यों ने, इन्होंने मुश्किल का एक ही हल है, असी एक चीज में लैके बैठ गए। मैं तो जी गुरु ग्रंथ साहब को मानना, गुरु ग्रंथ साहब का एक लफ्ज मनिया गया है, हम एक तो गुरु साहब गुरु दरबार साहब के कमरे च वड़ने की कहते हैं, बोलिए सच झूठ ना बोलिए, कहता कि प्राणी छोटो कूड़ कबाड़ा, कहता कि तुम जी कुआड़ में छद कुआड़ के रह झूठ बोलना। इस करके हूँ असं एक चीज बिल्कुल टोटली छड़ गए, जिस करके साडे विच गुस्सा भी है। हूँ जी महाराज ने जदों खालसा कि खालसा क्रोध त्यागे, खालसा पर निंदा त्यागे, खालसा पर तिरिया त्यागे, पर अगे कहता खालसा पर अंत त्यागे, खालसा पर दृष्ट त्यागे। हम खालसा कितनी इन्नी निगाह पवित्र है कि जिन्हें कभी माड़ा निगाह नाल ही नहीं वेख्या। तो इस करके तुसी पूरा अर्थ कढ़ो, खालसा उन्होंने कहते हैं जिन्हें गुरु पंजवें पातशाह ने संत कहता। खालसा मामूली लफ्ज नहीं, बहुत वे तत् का लफ्ज, पर जरा सा अंदरला दृश्य वो सच बोलना, नाम जपना, सेवा करनी, किसी का दिल ना दिखा, आपकी किट के गरीब की मदद करनी, असल सा दृश्य हो। इस करके तुम इन गलों के सारे आप आ जाइए, जिन्ना चर असी व्यास नहीं करेंगे कामयाबी ना हासिल होए। माया कोई वही पावर नहीं रख रही प्रोग्राम लगे, माया की कुछ जो गुरु दसवें अपना गुरु नानक साहब कहते हैं कि गुणा का होवे वासला कड़ वास लही, जे आदरे तुसी वो दूजिया वासलियां बन के ना ले जाओ, तुसी गुणा दियां वासलियां बन के दुनिया जाओ। जो एक दिन बोलता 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 जी जिस कहना है मास्टर मैं तेरे को रहना चाहना, पर आता मेरे को रहने वास्ते लूंबड़िया के कोल खुदे होंगे ने, जानवरों के कोल घर अपना आलने होंगे ने, आता मेरे को कुछ आ जा रहा जा, बड़ी वड्डी धरती जी मुक्न वाली नहीं वो मेरा घर है, बराबर जला मुक्न वाला नहीं वो मेरा उत्ते घर के छत पई है। तुसी वेख लो सारी दुनिया च जी सच्चा, तुसी वेखो उन्होंने कोई सामना नहीं किया, कोई मीटिंगा नहीं कीतिया, कोई कट्ठ नहीं किया, उन्होंने कट्ठ की है जला विजन से दस बंदे मिले। फिर दूजे दो चार मिले
ਬਲੈਸ ਕਰਕੇ ਹੋ ਕਿਉਂ ਜਿੰਨਾ ਚਿਰ ਤੁਹਾਡੇ ਅੰਦਰੋਂ ਸਪਿਰਿਟ ਕੰਮ ਨਹੀਂ ਕਰਦੀ ਤਾਕਤ ਗੁਰੂ ਦੀ ਉਹਨਾਂ ਚਿਰ ਤੁਹਾਡੇ ਜਿਹੜੇ ਕੰਮ ਕਾਰਨ ਦੂਰੇ ਰਹਿਣ ਹੁਣ ਵੇਖੋ ਤੁਸੀਂ ਪਹਿਲੋਂ ਰੱਬ ਬੰਦਾ ਚੁਣਦਾ ਹੈ ਤੇ ਫਿਰ ਉਹ ਦੁਨੀਆਂ 'ਚ ਬੋਲਣ ਵਾਸਤੇ ਆਉਂਦਾ ਹੈ ਹੁਣ ਗੁਰੂ ਨਾਨਕ ਸਾਹਿਬ ਚੁਣਿਆ ਅਕਾਲ ਪੁਰਖ ਨੇ ਦਸਵੇਂ ਪਾਤਸ਼ਾਹ ਚੁਣਿਆ ਅਕਾਲ ਪੁਰਖ ਨੇ ਜਾਓ ਫਿਰ ਆਣ ਕੇ ਰੱਬ ਦੀ ਗੱਲ ਕੀਤੀ ਫਿਰ ਦੁਨੀਆਂ ਦੀ ਕਾਇਆ ਕਲਪ ਹੁੰਦੀ ਗਈ ਜਿੱਦਾਂ ਬੋਲਦੇ ਤੁਸੀਂ ਵੇਖੋ ਜਿਸ ਵੇਲੇ ਚਿਸ਼ਤੀ ਦਿੱਲੀ ਆਇਆ ਅਜਮੇਰ ਸ਼ਰੀਫ ਜਾਂਦਿਆਂ ਜਾਂਦਿਆਂ 750 ਰਾਜਪੂਤ ਮੁਸਲਮਾਨ ਬਣ ਗਿਆ ਕਿਉਂ ਉਹ ਵਿਜਨ ਨਾਲ ਬੋਲਦਾ ਸੀ ਰੋਸ਼ਨੀ ਨਾਲ ਬੋਲਦਾ ਸੀ ਉਹ ਸਾਰੇ ਲੋਕ ਚੇਂਜ ਹੋ ਜਾਂਦੇ ਇਸ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਖਿਆਲ ਇਸ ਚੀਜ਼ ਦਾ ਦੇਣਾ ਹੀ ਪਏਗਾ ਕਿ ਸਾਡਾ ਮੇਨ ਸਾਡਾ ਮੁੱਦਾ ਸਾਡੇ ਅੰਦਰ ਦੀ ਚੀਜ਼ ਕੀ ਸਾਰਿਆਂ ਦੀ ਅਭਿਆਸ ਕਰਨਾ ਮਹਾਰਾਜ ਕਹਿੰਦੇ ਨੇ ਕਿਹਾ ਪਣ ਖੋਜਣ ਜਾਏ ਘੱਟ ਕੀ ਖੋਜਣ ਜਦੋਂ ਫਿਰ ਅੰਦਰ ਜਾਵਾਂਗੇ ਫਿਰ ਜੀ ਮਹਾਰਾਜ ਪ੍ਰਮਾਣ ਕਰਦੇ ਨੇ ਘੱਟ ਘੱਟ ਮੈਂ ਹਰ ਜੂ ਵਸੇ ਜਦੋਂ ਅਸੀਂ ਅੰਦਰ ਜਾਵਾਂਗੇ ਫਿਰ ਕੀ ਹੋਏਗਾ ਜਲੇ ਹਰੀ ਥੱਲੇ ਹਰੀ ਇਰੇ ਹਰੀ ਉਰੇ ਹਰੀ ਪਰੇ ਹਰੀ ਫਿਰ ਉਹ ਕਿਹੜਾ ਹਰੀ ਹੈ ਜਿਹੜਾ ਸਮੁੰਦਰਾਂ ਨੂੰ ਵੀ ਚਲਾ ਰਿਹਾ ਹੈ ਦਰਖਤਾਂ ਨੂੰ ਵੀ ਚਲਾ ਰਿਹਾ ਹੈ ਧਰਤੀਆਂ ਨੂੰ ਵੀ ਚਲਾ ਰਿਹਾ ਹੈ ਬੰਦਿਆਂ ਨੂੰ ਵੀ ਚਲਾ ਰਿਹਾ ਹੈ ਜਾਨਵਰਾਂ ਨੂੰ ਵੀ ਚਲਾ ਰਿਹਾ ਹੈ ਸੰਗੀ ਧਰਤੀ ਉਸ਼ਾ ਬਣ ਗਈ ਰੱਬ ਦਾ ਨਾਂ ਹਰੀ ਧਰ ਦਿੱਤਾ ਅਤੇ ਸਮਾਇਆ ਹੋਇਆ ਹਰੀ ਫਿਰ ਵੀ ਕਹਿਤਾ ਨਾ ਤੂੰ ਵੈਰੀ ਨਾ ਬਗਾਨਾ ਇਸ ਕਰਕੇ ਇਹ ਦੋ ਚੀਜ਼ਾਂ ਦਾ ਹਮੇਸ਼ਾ ਕਲੈਸ਼ ਹੁੰਦਾ ਰਿਹਾ ਹੈ ਇੱਕ ਬੰਨੇ ਇਤਿਹਾਸ ਹੁੰਦਾ ਹੈ ਇਤਿਹਾਸ ਦੇ ਵਿੱਚ ਦਿਮਾਗ ਵਰਤਿਆ ਹੁੰਦਾ ਹੈ ਤੇ ਵਿਜਨ ਦੇ ਵਿੱਚ ਦਿਮਾਗ ਹੁੰਦਾ ਹੀ ਨਹੀਂ ਹੁਣ ਤੁਸੀਂ ਬਾਣੀ ਪੜ੍ਹੋ ਇਤਿਹਾਸ ਤੋਂ ਸਵਾਈ ਕੱਟੀ ਇਤਿਹਾਸ ਦੇ ਵਿੱਚ ਕਈ ਚੀਜ਼ਾਂ ਜੁਆਇੰਟ ਹੋਈਆਂ ਹੋਈਆਂ ਨੇ ਉੱਥੇ ਜਾ ਕੇ ਕਲੈਸ਼ ਹੋ ਇਸ ਕਰਕੇ ਹਰ ਵੇਲੇ ਹੀ ਬਾਣੀ ਦੀ ਪਨਾਹ ਲਓ ਬਾਣੀ ਪੜ੍ਹੋ ਬਾਣੀ ਦੇ ਬਾਰੇ ਸੋਚੋ ਫਿਰ ਨਾ ਤਾਂ ਸਾਨੂੰ ਗੁੱਸਾ ਚੜ੍ਹੇਗਾ ਅਤੇ ਫਿਰ ਸਾਨੂੰ ਕੀ ਮਹਿਸੂਸ ਹੋਏਗਾ ਜਿਵੇਂ ਮਹਾਰਾਜ ਨੇ ਫਰਮਾਨ ਕੀਤਾ ਹੈ ਕਿ ਵੇਦ ਕਤੇਬ ਕਹੋ ਮਤ ਝੂਠਾ ਹੁਣ ਕਤੇਬ ਕੀ ਹੋਈ ਮੁਸਲਮਾਨਾਂ ਦਾ ਕੁਰਾਨ ਕ੍ਰਿਸਚਨਾਂ ਦੀ ਬਾਈਬਲ ਯਹੂਦੀਆਂ ਦੀ ਕਿਤਾਬ ਪਾਰਸੀਆਂ ਦੀ ਕਿਤਾਬ ਹੁਣ ਮਹਾਰਾਜ ਫਰਮਾਨ ਕਰਦਾ ਉਹ ਵੀ ਮੰਨ ਲਓ ਅਤੇ ਵੇਦ ਵੀ ਮੰਨ ਲਓ ਕਿਉਂ ਜਿਹੜੀਆਂ ਵਿਜਨ ਨਾਲ ਚੀਜ਼ਾਂ ਆਈਆਂ ਨੇ ਫਿਰ ਅਜੇ ਤੂੰ ਮਸਾ ਬੋਲਦੇ ਬੋਲਦੇ ਕੁਰਾਨ ਸ਼ਰੀਫ ਸਿੱਖਦੇ ਕਹਿੰਦੇ ਨੇ ਆਉਂਦੇ ਨੇ ਜਿਹੜੀਆਂ ਕਿਤਾਬਾਂ ਅੱਗੇ ਉੱਤਰ ਚੁੱਕੀਆਂ ਨੇ ਉਹ ਵੀ ਮੰਨ ਲਓ ਅਤੇ ਜਿਹੜੀਆਂ ਕਿਤਾਬਾਂ ਅੱਗੇ ਹੋਰ ਉੱਤਰਨਗੀਆਂ ਆਉਂਦਾ ਉਹਨਾਂ ਨੂੰ ਮੰਨ ਲੈਣਾ ਜਾਂਦਾ ਇੱਥੇ ਕਰਨਾ ਨਵੀ ਆਉਂਦੇ ਰਹਿਣਗੇ ਅਤੇ ਕੁਰਾਨ ਸ਼ਰੀਫ ਅੱਗੇ ਵੀ ਜਿਹੜੇ ਨਵੀ ਆਉਣਗੇ ਉਹਨਾਂ ਨੂੰ ਮੰਨ ਲੈਣਾ ਅਤੇ ਜਿਹੜੇ ਪਿੱਛੇ ਨਵੀ ਆਏ ਉਹਨਾਂ ਨੂੰ ਹੁਣ ਮੁਸਲਮਾਨ ਕੀ ਕਹਿੰਦਾ ਇਸ ਕਰਕੇ ਪਹਿਲੋਂ ਤਾਂ ਆਪਾਂ ਜਿਵੇਂ ਤੁਸੀਂ ਇਹਨੂੰ ਪ੍ਰੈਜੀਡੈਂਟ ਬਣਾ ਲਿਆ ਇਹਨੂੰ ਮੈਨੇਜਮੈਂਟ ਦੇ ਦਿੱਤੀ ਇਹਨੂੰ ਸਾਰਾ ਕੁਛ ਦਿੱਤਾ ਹੈ ਸਾਰਨੀ ਨੂੰ ਪਹਿਲੋਂ ਤਾਂ ਅਸੀਂ ਆਪਦੇ ਮਨ ਇਕੱਠੇ ਕਰੀਏ ਕਿ ਜੀਜਸ ਵੀ ਉੱਥੋਂ ਹੀ ਆਇਆ ਸੀ ਮੋਜਸ ਵੀ ਉੱਥੋਂ ਹੀ ਆਇਆ ਸੀ ਇਮਰਾਹੀਮ ਵੀ ਉੱਥੋਂ ਹੀ ਆਇਆ ਸੀ ਇਹ ਜਿੰਨੇ ਪੈਗੰਬਰ ਨੇ ਇਹ ਰੱਬ ਕੋਲ ਹੀ ਆਉਂਦੇ ਨੇ ਕਿ ਲਹਿਦਾ ਲਹਿਦਾ ਰੱਬ ਕੋਲੋਂ ਆਉਂਦੇ ਨੇ ਅਤੇ ਜੇ ਤਾਂ ਇੱਕ ਹੀ ਰੱਬ ਕੋਲੋਂ ਆਉਂਦੇ ਨੇ ਅਤੇ ਫਿਰ ਤਾਂ ਇੱਕ ਹੀ ਪਿਤਾ ਫਿਰ ਨਾ ਤਾਂ ਕੋਈ ਕ੍ਰਿਸਚਨ ਇਹਦੇ ਨਾ ਤਾਂ ਕੋਈ ਯਹੂਦੀ ਇਹਦੇ ਨਾ ਕੋਈ ਮੁਸਲਮਾਨ ਆਪਾਂ ਸਾਰੇ ਭੈਣ ਅਤੇ ਭਰਾ ਕਿਉਂ ਇੱਕੇ ਜਗ੍ਹਾ ਤੋਂ ਅਸੀਂ ਆਏ ਤਾਂ ਇੱਕੇ ਜਾਗੇ ਚਲੇ ਜਾਂਦੇ ਹੁਣ ਹੈ ਕੀ ਹੁਣ ਤੁਸੀਂ ਵੇਖੋ ਸਾਨੂੰ ਬੰਦਾ ਮਿਲਦਾ ਹੈ ਤੂੰ ਕੌਣ ਹੈ ਮੈਂ ਕ੍ਰਿਸਚਨ ਹਾਂ ਜੀਜਸ ਕ੍ਰਿਸਚਨ ਨਹੀਂ ਸੀ ਉਹਨੂੰ ਉਹਨਾਂ ਦਾ ਕੀਤਾ ਹੈ ਕਿ ਜੀਜਸ ਸਪਿਰਿਟ 'ਚੋਂ ਪੈਦਾ ਹੋਇਆ ਹੈ ਅਤੇ ਸਪਿਰਿਟ ਵਿੱਚ ਹੀ ਚਲਾ ਗਿਆ ਅਤੇ ਕ੍ਰੈਸ ਕੀ ਹੋਇਆ ਕ੍ਰੈਸ ਤਾਂ ਇੱਕ ਲੱਕੜ ਦੀ ਚੀਜ਼ ਬਣੀ ਹੋਈ ਹਾਂਜੀ ਕਾਫ਼ੀ ਵਿਚਾਰਾਂ ਹੋਈਆਂ ਉਹਨਾਂ ਲੋਕਾਂ ਨਾਲ ਪਰ ਇਸ ਚੀਜ਼ 'ਤੇ ਸਾਰੇ ਛੜੇ ਹੋ ਗਏ ਯੁੱਧੀ ਥੋੜ੍ਹਾ ਜਿਹਾ
ਯਕੀਨ ਕੀਤਾ ਉਹਨਾਂ ਨੇ ਥੋੜ੍ਹਾ ਜਿਹਾ ਵੀ ਥੋੜ੍ਹਾ ਜਿਹਾ ਉਹਨਾਂ ਨੇ ਜਵਾਬ ਸਵਾਲ ਬਹੁਤ ਕੀਤੇ ਅਤੇ ਉਹਨਾਂ ਨੇ ਬਾਬਾ ਜੀ ਜਿਹੜਾ ਸਾਡਾ ਖਾਣਾ ਹੈ ਜਿਹੜਾ ਸਾਡਾ ਪਹਿਣਾ ਹੈ ਜਿਹੜਾ ਸਾਡਾ ਸ਼ਾਦੀਆਂ 'ਚ ਛੁਆਰਿਆਂ 'ਚ ਵਿਆਹਾਂ 'ਚ ਕਿ ਤੁਸੀਂ ਸਮਝਦੇ ਸਭ ਕੁਝ ਖਤਮ ਕਰ ਦਈਏ ਮੈਂ ਕਹਿੰਦਾ ਕਿ ਆਪਾਂ ਰੱਬ ਇਕੱਠਾ ਕਰ ਲਈਏ